अभिनेता कृति कमाल सैकड़ों की गिनती च वंडे फेस गार्ड, समाजसेवी शैली टक्कर ने डॉक्टरों को वंडे फेस गार्ड। कोरोना की महामारी को ठल पाने लिए हर कोई दिलों अपना योगदान पा रहा है ता जो देश वासी पूर्ण तौर पर सुरक्षित रहन। प्रशासन समाजसेवी संस्थावों तो इलावा निजी पत्र से भी लोग अपना अपना योगदान पा रहे हैं। आम लोगों को कोरोना तो बचाने लिए मोगा शहर की 98 साल माता गुरदीप कौर धालीवाल ने अपने हत्थी सैकड़े मास्क बना के मुफ्त वंडे ता जो इस वायरस तो मनुखता बचाया जा सके। इसे कड़ी अधीन मोगा की एक शैली टक्कर नाम की समाज सेवी मुठियार जो मोगा विखे बुटीक चलाउंदी है ने मैडिकल स्टाफ के वर्करां दे डाक्टरां लई फेस गार्ड तैयार करके सैकड़ों की गिनती विच मुफ्त वंडिया है जिस नाल काफ़ी हद तक कोरोना की मार तो बचा जा सकता है। इत यह भी दसना बनता है कि शैली ने 3000 के करीब मास्क भी बना के लोगों को मुफ्त वंडे हैं। अज उसने करीब 200 फेस गार्ड लायंस क्लब मोगा सिटी के प्रधान लाइन डॉक्टर मनमोहन सिंह सौंपे जो मोगा डेंटल एसोसीएशन के प्रधान डॉक्टर जगदीश सिंह की अगवाई हेठ मोगा शहर के करीब 70 दंदा के डॉक्टरों को वंडे जाएंगे। इस मौके शैली टक्कर ने दसिया कि यह फेस गार्ड बहुत पतली प्लास्टिक की शीट तो तैयार किए गए हैं और एक डॉक्टर को 4-4 दिए जाएंगे क्योंकि डॉक्टर इन्हों वारी वारी वरतणगे। जिहड़ा फेस गार्ड पहले तो वरत्या गया है उसको सैनिटाइज करके 3 दिन ही रख दिया जाएगा और दूजे की वरतों की जाएगी। इस तरह पहले दिन वाला फेस गार्ड की वरतों 4th दिन की जाएगी। इस पिछे यह भी तर्क दिया गया है कि फेस गार्ड सैनिटाइज करने 3 दिन तक वायरस खत्म हो जाया करेगा। दंदा के डॉक्टर लिए इस करके भी जरूरी लाभदायक सिद्ध होगा क्योंकि उन्होंने हमेशा मरीज के मूँह के नज़दीक रह के इलाज करना होंगे है। शैली ने दसा कि यह फेस गार्ड कोरोना अगली कतार से खड़ के लड़ रहे पुलिसकर्मियों सेहतकर्मियों प्रशासनकर्मियों पत्रकारों भी मुफ्त दिए जाएंगे। लायंस क्लब के प्रधान डॉक्टर मनमोहन सिंह ने शैली टक्कर का धन्यवाद करदे कहा कि जिहियां संवेदनशील शख्सियतों के सहयोग नाल ही कोरोना जित प्राप्त की जाएगी। पंजाब ग्लोबल लई मोगा तो अमरजीत बबरी के नाल जोगिंदर सिंह की रिपोर्ट। सफल है जे को करे चित लाए, सतगुरु की सेवा मन चिंदया पल पावना हम विचों जा मन चिंदया पल पावना हम सतगुरु की सेवा सफल है जे को करे चित लाए, सतगुरु की सेवा। देखो जड़ी करंट सिचुएशन सी एक इन्ना वड्डा पेंडेमिक अपने इंडिया दे आया होया है उहदे करके सब जिवें बिजनेस बंद है। मेरा भी यही सीगा कि बिजनेस तो मेरा बंद है, मेरा बुटीक का काम है, स्टिचिंग करदी हाँ डिजाइनर ड्रेसिज वगैरह सूट्स होंगे हूँ वो तो रिक्वायरमेंट है नहीं इस माहौल दे किसी नूं कपड़िया की इन्ना नहीं है कि जिनी अपनी जिंदगी की सब नूं फिकर है। तो वह सोच के ही मैनूं होया कि हूँ काम अगर बंद है मेरे वर्कर्स फ्री ने तो बैटर है उन्हों का भी कि अच्छा टाइम पास भी हो जाए और वह काम भी करते रहन कि उन्होंने पहले यही सीगा कि असी अपने पिंड जाना है कि हम सानू किसी तरीके पिंड भेज दो तो उन्नी देर जिनी देर तक उन्हों का कोई नहीं सोल्यूशन नहीं होंगे तो मैं यही किया कि चलो तुम उन्नी देर बैठ के मेरे नाल मेरा काम करवा दो। तो असी फेस मास्क पहले बनाए थोड़े जे बना के मैं पहले अपनी गली के जो सफाईकर्मी ने या गली के पड़ोस के आस पास के जोड़े कुछ 25-30 घर ने उन्होंने मैं हर एक फैमिली को डबल डबल मतलब जिमें एक फैमिली मैंबर है वो वास्ते मैं 2-2, 3-3 मास्क बना के दते सेल करते हैं असी कपड़ा तो वो कपड़े मैं कटिंग करवा के उन्होंने फेस मास्क बनाने शुरू करते तो 25-35 जिन्हें भी सूट मेरे तो बन पाए जिन्हें पाए से मेरे को स्टॉक वो सारा मैं कटवा के उन्होंने तकरीबन 3-4 हज़ार के आस पास मास्क जड़े ने वो मैं बना के सब वंड दिए। कुछ संस्थावान लै गई कुछ मतलब उदो मैं किसी ने भी परसनली जाके किसी ने नहीं किया कि मैं है ना मैं अगे आना मीडिया के अगे आना या कुछ जो भी मेरे को आया जो भी
ਜਦੋਂ ਵੀ ਕੋਈ ਜਿਹੜੇ ਆਉਂਦੇ ਆ ਸੋਸ਼ਲ ਸਰਵਿਸ ਵਾਲੇ ਆਉਂਦੇ ਆ, ਸੋਸ਼ਲ ਵਰਕਰਸ ਆਉਂਦੇ ਨੇ, NGOs ਆਉਂਦੇ ਨੇ, ਕੋਈ ਮੇਰੇ ਤੋਂ 500 ਪੀਸ ਲੈ ਗਿਆ, ਕੋਈ 300, ਕੋਈ 400, ਤਾਂ ਇਸ ਤਰ੍ਹਾਂ ਕਰਦੇ ਕਰਦੇ ਤਕਰੀਬਨ ਮਤਲਬ 3 to 4 ਹਜ਼ਾਰ ਪੀਸ ਮੈਂ ਉਹਨਾਂ ਨੂੰ ਦੇ ਦਿੱਤਾ। ਹੁਣ ਕਿਸ ਤਰ੍ਹਾਂ ਦੇ ਜਿਹੜੇ ਮਾਸਕ ਹੈ ਜਿਹੜੇ ਤੁਸੀਂ ਪ੍ਰੋਵਾਈਡ ਕਰਵਾ ਰਹੇ ਹੋ? ਜੀ, ਇਹ ਇੱਕ ਤਰ੍ਹਾਂ ਦਾ ਫੇਸ ਪ੍ਰੋਟੈਕਟਰ ਹੈ, ਹੈਲਮੇਟ ਦੀ ਤਰ੍ਹਾਂ ਦਾ, ਇਹ ਕਹਿ ਲਓ ਵੀ ਕੰਮ ਵੀ ਕਰੇਗਾ। ਜਿਸ ਤਰ੍ਹਾਂ ਹੁਣ ਮੈਨੂੰ ਇਹ ਵੀ ਸੀਗਾ ਕਿ ਪਿੰਡਾਂ ਵਾਲਿਆਂ ਦੇ ਕੋਲ ਤਾਂ ਪਹੁੰਚ ਹੀ ਨਹੀਂ ਰਿਹਾ ਫੇਸ ਮਾਸਕ, ਸ਼ਹਿਰ ਵਾਲਿਆਂ ਦੇ ਕੋਲ ਤਾਂ ਫੇਸ ਮਾਸਕ ਉਹਨਾਂ ਨੇ ਘਰ ਵੀ ਬਣਾ ਲਏ ਜਾਂ ਇੱਧਰੋਂ ਉੱਧਰੋਂ ਜਿਸ ਤਰ੍ਹਾਂ ਕਹਿੰਦੇ ਕਿ ਮੈਡੀਕਲ ਸਟੋਰਸ ਤੋਂ ਵੀ ਮਿਲ ਗਿਆ ਉਹਨਾਂ ਨੂੰ ਕਿਸੇ ਵੀ ਤਰੀਕੇ, ਈਵਨ ਸਿਵਲ ਹੋਸਪਿਟਲ ਦੇ ਵਿੱਚੋਂ ਵੀ ਜਿਵੇਂ ਕੋਈ ਪੇਸ਼ੈਂਟਸ ਜਾਂਦੇ ਤਾਂ ਹੋਸਪਿਟਲ ਵਾਲਿਆਂ ਵੱਲੋਂ ਫ੍ਰੀ ਉਹਨਾਂ ਨੂੰ ਮਿਲ ਜਾਂਦਾ। ਬਟ ਪਿੰਡਾਂ ਵਾਲੇ ਕੀ ਕਰਨ, ਉਹ ਤਾਂ ਆਪਣੇ ਘਰਾਂ ਦੇ ਵਿੱਚ ਬੰਦ ਹੈ, ਉਹਨਾਂ ਨੂੰ ਨਾ ਤਾਂ ਕੋਈ ਉੱਥੇ ਫੈਸਿਲਿਟੀਜ਼ ਨੇ, ਨਾ ਕੋਈ ਉਹਨਾਂ ਨੂੰ ਅਵੇਲੇਬਿਲਟੀ ਹੈ ਕਿਸੇ ਤਰੀਕੇ ਦੀ, ਸੋਰਸਿਸ ਨਹੀਂ ਹੈਗੇ। ਤਾਂ ਫਿਰ ਮੈਂ ਮਾਸਕ ਬਣਾ ਕੇ, ਇੱਕ ਸੰਸਥਾ ਸਾਡੀ ਜਾ ਰਹੀ ਸੀਗੀ ਕਿ ਉਹਨਾਂ ਨੇ ਰਾਸ਼ਨ ਵੰਡਣ ਜਾਣਾ ਸੀਗਾ, ਅਤੇ ਉਹ ਕਹਿੰਦੇ ਅਸੀਂ ਵੀ ਜਾ ਰਹੇ ਹਾਂ, ਮੇਰੇ ਨਾਲ ਕੰਟੈਕਟ ਹੋਇਆ, ਅਤੇ ਮੈਂ ਉਹਨਾਂ ਨੂੰ ਵੀ ਮਾਸਕ ਦਿੱਤੇ। ਫਿਰ ਮੈਂ ਇੱਕ ਚੀਜ਼ ਇਹ ਨਵਾਂ ਆਪਣੇ ਵੱਲੋਂ ਇੱਕ ਬਣਾਇਆ, ਮੈਂ ਕਿਤੋਂ ਦੇਖਿਆ ਸੀਗਾ ਬਾਹਰਲੇ ਕੰਟਰੀ ਦੇ ਵਿੱਚੋਂ ਕੋਈ ਮੈਨੂੰ ਆਈ ਸੀਗੀ ਵੀਡੀਓ, ਮੈਂ ਦੇਖੀ ਸੀ ਫੇਸਬੁੱਕ 'ਤੇ, ਅਤੇ ਉਹਦੇ 'ਚ ਆਇਆ ਸੀਗਾ ਕਿ ਇਸ ਤਰ੍ਹਾਂ ਅਗਰ ਫੇਸ ਪੂਰਾ ਪ੍ਰੋਟੈਕਟ ਹੋ ਜਾਏ ਤਾਂ ਜ਼ਿਆਦਾ ਸੇਫਟੀ ਹੋ ਜਾਂਦੀ ਹੈ। ਤਾਂ ਪਿੰਡਾਂ ਵਾਲੇ ਜਿਸ ਤਰ੍ਹਾਂ ਹੁਣ ਖੇਤਾਂ ਦੇ 'ਚ ਕਣਕ ਵੱਢਣ ਜਾ ਰਿਹਾ ਹੈ, ਜਾਂ ਕੋਈ ਆਵਾਜਾਈ ਦਾ ਹੁਣ ਸਾਧਨ ਥੋੜ੍ਹਾ ਜਿਹਾ ਸਕੂਟਰਾਂ 'ਤੇ ਜਾਣਾ ਜਾਂ ਸਿੰਗਲ ਸਿੰਗਲ ਜਾਣਾ, ਕਣਕ ਵੱਢਣੀ ਹੈ ਉਹਨਾਂ ਨੇ ਖੇਤਾਂ ਦੇ 'ਚੋਂ, ਅਤੇ ਮੈਂ ਇਹ ਚੀਜ਼ ਤਿਆਰ ਕੀਤੀ ਹੈ ਜਿਹਦੇ ਨਾਲ ਕਿ ਅਗਰ ਉਹ ਇਸ ਤਰ੍ਹਾਂ ਕਿ ਮੱਖੀ ਮੱਛਰ ਵੀ ਜਿਸ ਤਰ੍ਹਾਂ ਉਹਦੇ ਤੋਂ ਵੀ ਇਹਨਾਂ ਨੂੰ ਬਚਾ ਰਹੇਗਾ, ਸਫ਼ਰ ਕਰਦੇ ਨੇ ਅਗਰ ਟਰੈਵਲ ਕਰਦੇ ਨੇ ਸਿੰਗਲ, ਹੈ ਨਾ, ਉਹਦੇ ਤੋਂ ਟੂ ਵੀਲਰ 'ਤੇ ਜਾਂਦੇ ਨੇ ਜਾਂ ਬਾਈਸਾਈਕਲ ਵਗੈਰਾ 'ਤੇ ਸਾਈਕਲ 'ਤੇ ਜਾਂਦੇ ਨੇ, ਅਤੇ ਉਹਦੇ ਤੋਂ ਵੀ ਉਹਨੂੰ ਉਹਨਾਂ ਨੂੰ ਐਜ਼ ਅ ਹੈਲਮੇਟ ਦੀ ਵਾਂਗੂ ਕਹਿ ਲਓ ਫੇਸ ਪ੍ਰੋਟੈਕਟ ਹੋਏਗਾ ਉਹਨਾਂ ਦਾ। ਬਹੁਤ ਮਤਲਬ ਇਹ ਅੱਛੀ ਚੀਜ਼ ਲੱਗੀ, ਮੈਂ ਜਿਨ੍ਹਾਂ ਨੂੰ ਵੀ ਆਪਣੇ ਡਾਕਟਰ ਨੂੰ ਮੈਂ ਦੇ ਕੇ ਆਈ ਉਹਨਾਂ ਨੂੰ ਵੀ, ਔਰ ਈਵਨ ਸਿਵਲ ਹੋਸਪਿਟਲ ਦੇ ਵਿੱਚ CMO ਹੈਗੇ ਡਾਕਟਰ ਸਾਹਿਬ, ਉਹਨਾਂ ਨੂੰ ਵੀ ਮੈਂ ਦੇ ਕੇ ਆਈ ਹਾਂ, ਅਤੇ ਉਹਨਾਂ ਨੂੰ ਹਾਂਜੀ ਮੈਂ ਫ੍ਰੀ ਮੁਹੱਈਆ ਕਰਵਾ ਰਹੀ ਹਾਂ, ਨੋ ਚਾਰਜਸ। ਇਹ ਮਾਨਵਤਾ ਦੀ ਸੇਵਾ ਵਾਸਤੇ ਮੈਂ ਜੋ ਕੰਮ ਕਰ ਰਹੀ ਹਾਂ ਕਿ ਜੋ ਮੇਰੇ ਦੇ ਵਿੱਚ ਹਿੰਮਤ ਹੈ, ਰੱਬ ਮਿਹਰਬਾਨ ਹੈ, ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਕੰਮ ਕਰੋ, ਅਤੇ ਮੈਂ ਉਹ ਆਪਣੀ ਸੇਵਾ ਆਪਣੇ ਵੱਲੋਂ ਦੇ ਰਹੀ ਹਾਂ, ਸੇਵਾ ਭਾਵਨਾ ਦੇ ਤੌਰ 'ਤੇ, ਮੈਂ ਕੋਈ ਚਾਰਜਿਸ ਨਹੀਂ ਲੈ ਰਹੀ। ਜਿਸ ਕਿਸੇ ਨੂੰ ਵੀ ਚਾਹੀਦਾ ਹੋਏਗਾ ਇਹ ਮੈਂ ਆਪਣੇ ਵੱਲੋਂ ਦੇ ਰਹੀ ਹਾਂ। ਲੜਕੀ ਨੇ ਮਾਸਕ ਬਣਾਏ, ਤੁਹਾਡੇ ਲਹਿਜੇ ਤੋਂ ਇਹਨਾਂ ਦਾ ਕੀ ਫਾਇਦਾ, ਕਿੰਨੇ ਕੁ ਫਾਇਦੇਮੰਦ? ਮੈਂ ਜੀ ਡਾਕਟਰ ਮਨਮੋਹਨ, ਡੈਂਟਲ ਸਰਜਨ, ਪ੍ਰੈਜ਼ੀਡੈਂਟ ਲੋਇੰਸ ਕਲੱਬ ਮੋਗਾ ਸਿਟੀ ਵੱਲੋਂ। ਪਹਿਲਾਂ ਤਾਂ ਬੀਬਾ ਦਾ ਰਿਵਾਜ਼ ਟ੍ਰੈਂਡਸ ਦੇ ਵਿੱਚ ਜਿਹੜੇ ਮਾਲਕ ਨੇ ਉਹਨਾਂ ਦੇ, ਆਪਣੇ ਸ਼ੈਲੀ ਟੱਕਰ ਜੀ, ਇਹਨਾਂ ਦਾ ਧੰਨਵਾਦੀ ਹਾਂ, ਕਿਉਂਕਿ ਇਹ ਸਮੇਂ ਦੀ ਲੋੜ ਸੀ। ਮਾਸਕ ਜਿਹੜਾ ਹੈਗਾ ਇਕੱਲਾ ਫੇਸ 'ਤੇ ਲਗਾਉਣ ਵਾਲਾ, ਉਹ ਤੁਹਾਡੇ ਤੋਂ ਜਾਣ ਵਾਲੇ ਜਿਹੜੇ ਡਰੋਪਲੈਟ ਪਾਰਟੀਕਲਸ ਹੈ ਜਾਂ ਏਰੋਸੋਲਸ ਹੈ ਉਹਨਾਂ ਨੂੰ ਰੋਕਦਾ, ਪਰ ਜਿਹੜਾ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਅਸੀਂ ਪੇਸ਼ੈਂਟ ਦੇ ਨਾਲ ਗੱਲਬਾਤ ਕਰਦੇ ਹਾਂ, ਪੇਸ਼ੈਂਟ ਦੇ ਮੂੰਹ 'ਚੋਂ ਜਿਹੜਾ ਸਾਡੇ ਨਾਲ ਕ੍ਰੋਸ ਕੰਟੈਮੀਨੇਸ਼ਨ ਹੁੰਦਾ, ਉਹਦੇ ਲਈ ਸਾਡੀ ਸਿੱਖ ਭਾਈਚਾਰੇ 'ਚ ਪੱਗ ਅਤੇ ਹਿੰਦੂ ਭਾਈਚਾਰੇ ਦੇ ਵਾਲ, ਇਹਨਾਂ ਦੇ ਵਿੱਚ ਇਹਦੇ ਡਰੋਪਲੈਟ ਇਨਫੈਕਸ਼ਨ ਰਹਿਣ ਦੇ ਕਾਫੀ ਦੇਰ ਤੱਕ ਚਾਂਸਸ ਹੈ। ਇਹ ਵਾਇਰਸ ਕਾਫੀ ਦੇਰ ਤੱਕ ਇੱਥੇ ਸਟੇ ਕਰਦਾ। ਇਹ ਜਿਹੜੇ ਇਹਨਾਂ ਨੇ ਫੇਸ ਸ਼ੀਲਡ ਬਣਾ ਕੇ ਸਾਨੂੰ ਇੱਕ ਨਵਾਂ ਟ੍ਰੈਂਡ ਦਿੱਤਾ, ਮੋਗੇ ਨੂੰ ਇੱਕ ਦੇਣ ਹੈ, ਸਾਰੇ ਮੈਡੀਕਲਸ ਨੂੰ ਇਹਨਾਂ ਨੇ ਸਪਲਾਈ ਕੀਤਾ। ਮੈਂ ਡੈਂਟਲ ਸਰਜਨ ਹਾਂ, ਅਸੀਂ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਗਿੱਲ ਨੂੰ ਬਣਾ ਕੇ 150 ਦਿੱਤੇ ਇਹਨਾਂ ਵੱਲੋਂ, ਅਤੇ ਇਸ ਜਿਹੜਾ ਪੇਸ਼ੈਂਟ ਟੂ ਡਾਕਟਰ ਹੈ ਉਸਦੀ ਕੰਟੈਮੀਨੇਸ਼ਨ ਨੂੰ ਰੋਕਦਾ ਹੈ। ਤੁਹਾਡੇ ਫੇਸ 'ਤੇ, ਤੁਹਾਡੇ ਦਾੜੀ 'ਤੇ, ਤੁਹਾਡੇ ਪੱਗ 'ਤੇ, ਤੁਹਾਡੇ ਅੱਖਾਂ 'ਤੇ ਜਿਹੜਾ ਕੰਟੈਮੀਨੇਸ਼ਨ ਜਾਣਾ, ਡਰੋਪਲੈਟ ਕੰਟੈਮੀਨੇਸ਼ਨ ਜਿਹਨੂੰ ਏਅਰੋਸੋਲ ਕਹਿੰਦੇ ਹਨ, ਉਸ ਤੋਂ ਇਹ ਬਹੁਤ ਹੀ ਲਾਭਦਾਇਕ ਹੈ। ਔਰ ਇਹਦੇ ਨਾਲ ਦਾ ਕੋਈ ਸਬਸਟੀਚਿਊਟ ਨਹੀਂ ਬਣਿਆ ਹਾਲੇ ਤੱਕ, ਨਾ ਤਾਂ ਮੌਕੇ ਕਿਸੇ ਕੋਲ ਪਹੁੰਚਿਆ, ਨਾ ਕਿਸੇ ਸਰਜੀਕਲ ਸਟੋਰ 'ਤੇ ਅਵੇਲੇਬਲ ਹੈ, ਕਿਸੇ ਕੋਲ ਨਹੀਂ ਅਵੇਲੇਬਲ, ਜਿਹੜਾ ਕਿ ਇਹਨਾਂ ਦੇ ਬੁਟੀਕ 'ਤੇ ਇਹਨਾਂ ਨੇ ਉਪਰਾਲਾ ਨੈੱਟ ਤੋਂ ਦੇਖ ਕੇ ਜਾਂ ਕਿਤੋਂ ਦੇਖ ਕੇ ਇਹਨਾਂ ਨੇ ਉਪਰਾਲਾ ਕੀਤਾ। ਚਲੋ ਸਾਡੀਆਂ ਵੀ ਇਹਨਾਂ ਨੇ ਥੋੜ੍ਹੀਆਂ ਗਾਈਡਲਾਈਨਸ ਲਈਆਂ, ਪਰ ਜੋ ਇਹਨਾਂ ਨੇ ਉਪਰਾਲਾ ਕੀਤਾ ਇਹ ਸਿਰੇ ਦਾ ਉਪਰਾਲਾ ਜੀ, ਇਹ ਕ੍ਰੋਸ ਕੰਟੈਮੀਨੇਸ਼ਨ ਅਤੇ ਏਅਰੋਸੋਲਸ ਨੂੰ ਡਾਇਰੈਕਟ ਕੰਟੈਮੀਨੇਸ਼ਨ ਤੋਂ ਰੋਕਦਾ ਪੇਸ਼ੈਂਟ ਟੂ ਡਾਕਟਰ।